यीशु, प्रेम से भरा मेरा यीशु, प्रेम से भरा मेरा यीशु, अपने प्रेम से भरने को, अपने प्रेम से भरने को। शांति से भरा मेरा यीशु, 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 अपनी शांति से भरने को, अपनी शांति से भरने को। बाप अते बेटे अते रूपाक दे नाउ ते आमीन। साडे प्रभु यीशु मसीह दा फजल, खुदा बाप दा प्रेम ते रूपाक दी सांझ थाडे नाल होवे अते तुहाडी रूह नाल भी होवे। मसीह वे प्यारे भैणो ते भराओ, साडे जीवन विच इकल्या रहना साडे लई सही नहीं है। असीं जानवरां विच वेखदे आ, पंछियां विच वेखदे आ, वो आप अपने परिवार नाल जा पूरी इज्जत दे नाल रहिंदे आ, कदी इकले नहीं रहिंदे। प्रभु चाहुंदा है कि असीं लोकां दे विच उन्हां नाल मिलजुल के रहिए। जेकर मिलजुल के रहांगे तां फिर ही असीं वेखांगे साडे विच आपसी प्यार है जां नहीं, असीं एक दूसरे दे नाल किस तरह सुभाव करदे आ, वर्ताव करदे आ, ते किस तरह एक दूजे नाल मिल के रह सकदे आ। साडी आपसी एकता, साडा आपसी भाईचारा सानू मजबूती प्रदान करता है। असी सारे मिलके खुदा दी संतान होने के नाते उस दियां गल्लां, उस दे कम्मां नू, उस दी मर्जी नू अपने जीवन विच सही तरीके नाल पूरा कर सकते हाँ। आओ असी अपने आप नू तैयार करिए, अज खास तौर ते आप अपने परिवारां लई प्रार्थना करिए। साडे परिवारां विच साडे माँ बाप, साडे भैण भरा, पति पत्नी, बच्चे, जिन्ने भी मैंबर हन, सारिआं नूं अज दी पाकमां दी कुरबानी विच याद करिए अते उहनां दी चंगी सेहत ते आपस विच मिलजुल के रहिण लई खुदा अगे इस फसल दी मंग करिए। आओ असीं अपने आप नूं, अपनियां गलतियां गुनाहां नूं, अपनियां योग्यता, अपनियां कमजोरियां नूं प्रभु दे चरणां विच सौंपीए, पछतावा करिए तां जो असीं योग ढंग दे नाल अज दे पवित्र पैदा नूं मना सकीए। आओ असीं रल के आखिए, मैं इकबाल करदा हाँ, पूरी कुदरत वाले खुदा अते तुहाडे अगे ऐ प्रभु ते भैणो, कि मैं सोचण नाल, बोलण नाल, करण नाल अते अणगहिली नाल बहुत गुनाह कीते, अपने दोष दे नाल, अपने ही दोष दे नाल, अपने बहुत वड्डे दोष दे नाल, इस लई मैं तन सदा कुआरी मरियम, सारियां फरिश्तियां अते संतां अते तुहाडे अगे ऐ प्रभु ते भैणो, मैं बेनती करदा हां कि मेरे लई प्रभु खुदा दे अगे प्रार्थना करो। पूरी कुदरत वाला खुदा साडे उत्ते दया करे अते साडे गुनाहां नूं माफ करके सानूं स्थिवी जीवन तक पहुंचावे। आमीन। ऐ प्रभु दया कर, ऐ प्रभु दया कर, ऐ मसीहा दया कर, ऐ मसीहा दया कर, ऐ प्रभु दया कर, ऐ प्रभु दया कर। असी प्रार्थना करिए। ऐ प्रभु साडे खुदा, अपना बाप वर्गा प्यार दे के अपने परिवार नूं संभाल,
ਸਾਡੀ ਉਮੀਦ ਦਾ ਇੱਕੋ ਹੀ ਸੋਮਾ ਉਹ ਫਸਲ ਹੈ ਜੋ ਤੇਰੇ ਤੋਂ ਹੀ ਸਾਨੂੰ ਮਿਲਦਾ ਹੈ। ਆਪਣੀ ਹਿਫਾਜ਼ਤ ਨਾਲ ਸਾਡੀ ਮਦਦ ਹਮੇਸ਼ਾ ਕਰ। ਅਸੀਂ ਇਹ ਮੰਗਦੇ ਹਾਂ ਸਾਡੇ ਪ੍ਰਭੂ ਯਿਸੂ ਮਸੀਹ ਤੇਰੇ ਬੇਟੇ ਦੇ ਰਾਹੀਂ ਜੋ ਤੇਰੇ ਨਾਲ ਰੂਹ ਪਾਕ ਦੀ ਏਕਤਾ ਵਿੱਚ ਇੱਕ ਰਾਜ ਜਿਉਂਦਾ ਤੇ ਰਾਜ ਕਰਦਾ ਹੈ ਸਦਾ ਤੋਂ ਸਦਾ ਤੀਕ। ਆਮੀਨ। ਪ੍ਰਭੂ ਤੁਹਾਡੇ ਦਿਲ ਵਿੱਚ ਤੇ ਜ਼ਬਾਨ ਤੇ ਹੋਵੇ ਤਾਂ ਯੋਗ ਟਾਣਾ ਤੁਸੀਂ ਖੁਦਾ ਦਾ ਵਚਨ ਸੁਣਾ ਸਕੋ। ਬਾਪ ਅਤੇ ਬੇਟੇ ਤੇ ਰੂਹ ਪਾਕ ਦੇ ਨਾਂ ਉੱਤੇ ਆਮੀਨ। ਪਾਠ ਪਹਿਲਾ ਉਤਪਤ ਦਾ ਗ੍ਰੰਥ ਉਹਦਾ 2 ਪਾਪ 18 ਤੋਂ 25 ਆਏ ਤੱਕ। ਫਿਰ ਪ੍ਰਭੂ ਖੁਦਾ ਨੇ ਆਖਿਆ ਇਹ ਚੰਗਾ ਨਹੀਂ ਕਿ ਆਦਮੀ ਇਕੱਲਾ ਰਹੇ, ਮੈਂ ਉਸਦੇ ਲਈ ਉਸਦੇ ਵਾਂਗ ਇੱਕ ਸਾਥੀ ਬਣਾਵਾਂਗਾ। ਪ੍ਰਭੂ ਖੁਦਾ ਨੇ ਮਿੱਟੀ ਤੋਂ ਹਰ ਜੰਗਲੀ ਜਾਨਵਰ ਅਤੇ ਆਕਾਸ਼ ਦਾ ਹਰ ਪੰਛੀ ਸਿਰਜਿਆ ਅਤੇ ਉਹਨਾਂ ਨੂੰ ਆਦਮੀ ਕੋਲ ਲਿਆਇਆ ਕਿ ਵੇਖੇ ਕਿ ਉਹ ਉਹਨਾਂ ਨੂੰ ਕੀ ਬੁਲਾਉਂਦਾ ਹੈ। ਆਦਮੀ ਨੇ ਹਰ ਜਾਨਦਾਰ ਪ੍ਰਾਣੀ ਨੂੰ ਜੋ ਵੀ ਬੁਲਾਇਆ ਉਹੀ ਉਸਦਾ ਨਾਮ ਹੋ ਗਿਆ। ਆਦਮੀ ਨੇ ਸਭ ਪਸ਼ੂਆਂ ਅਤੇ ਆਕਾਸ਼ਾਂ ਦੇ ਪੰਛੀਆਂ ਅਤੇ ਜੰਗਲੀ ਜਾਨਵਰਾਂ ਦੇ ਨਾਮ ਰੱਖੇ, ਪਰ ਆਦਮ ਲਈ ਉਸ ਵਰਗਾ ਕੋਈ ਸਾਥੀ ਨਾ ਮਿਲਿਆ। ਸੋ ਪ੍ਰਭੂ ਖੁਦਾ ਨੇ ਆਦਮੀ ਉੱਤੇ ਗਹਿਰੀ ਨੀਂਦ ਕੱਲੀ ਅਤੇ ਉਹ ਸੌਂ ਗਿਆ ਅਤੇ ਖੁਦਾ ਨੇ ਉਸਦੀਆਂ ਪਸਲੀਆਂ ਵਿੱਚੋਂ ਇੱਕ ਪਸਲੀ ਕੱਢ ਲਈ ਅਤੇ ਉਸਦੀ ਥਾਂ ਮਾਸ ਭਰ ਦਿੱਤਾ ਅਤੇ ਪ੍ਰਭੂ ਖੁਦਾ ਨੇ ਉਸ ਪਸਲੀ ਤੋਂ ਜੋ ਉਸਨੇ ਆਦਮੀ ਵਿੱਚੋਂ ਕੱਢੀ ਸੀ ਇੱਕ ਔਰਤ ਬਣਾਈ ਅਤੇ ਉਸਨੂੰ ਆਦਮੀ ਕੋਲ ਲਿਆਇਆ ਅਤੇ ਆਦਮੀ ਨੇ ਕਿਹਾ ਇਹ ਹੁਣ ਮੇਰੀਆਂ ਹੱਡੀਆਂ ਵਿੱਚੋਂ ਹੱਡੀ ਅਤੇ ਮੇਰੇ ਮਾਸ ਵਿੱਚੋਂ ਮਾਸ ਹੈ। ਇਹ ਨਾਰੀ ਅਖਵਾਏਗੀ ਕਿਉਂਕਿ ਇਹ ਨਰ ਵਿੱਚੋਂ ਕੱਢੀ ਗਈ ਹੈ। ਇਸ ਲਈ ਮਨੁੱਖ ਆਪਣੇ ਮਾਤਾ ਪਿਤਾ ਨੂੰ ਛੱਡੇਗਾ ਅਤੇ ਆਪਣੀ ਪਤਨੀ ਨਾਲ ਜੁੜਿਆ ਰਹੇਗਾ ਅਤੇ ਉਹ ਇੱਕ ਤਨ ਹੋਣਗੇ। ਹੁਣ ਆਦਮੀ ਅਤੇ ਉਸਦੀ ਪਤਨੀ ਦੋਵੇਂ ਨੰਗੇ ਸਨ ਪਰ ਸੰਗ ਦੇ ਨਹੀਂ ਸਨ। ਇਹ ਪ੍ਰਭੂ ਦੀ ਬਾਣੀ ਹੈ। ਖੁਦਾ ਦਾ ਸ਼ੁਕਰ ਹੋਵੇ। ਖੁਦਾ ਦੇ ਪਰਦੇ ਠਾਂ ਜੋ ਕੋਈ ਇਨਸਾਨ ਰਹਿੰਦਾ ਹੈ, ਖੁਦਾ ਦੇ ਪਰ ਦਿਸ਼ਾਂ ਠਾਂ ਤੇ ਆਰਾਮ ਪਾਉਂ।
ਪੈਰਾਂ ਦੇ ਲਈ ਬਲਦਾ ਦੀਪਕ ਹੈ ਕਲਾਮ ਖੁਦਾ ਦਾ ਸਭ ਦੀਰਾ ਲਈ ਦੇਂਦਾ ਚਾਨਣ ਹੈ ਕਲਾਮ ਖੁਦਾ ਦਾ ਪੈਰਾਂ ਦੇ ਲਈ ਬਲਦਾ ਦੀਪਕ ਹੈ ਕਲਾਮ ਖੁਦਾ ਦਾ ਸਭ ਦੀਰਾ ਲਈ ਦੇਂਦਾ ਚਾਨਣ ਹੈ ਪ੍ਰਭੂ ਤੁਹਾਡੇ ਨਾਲ ਹੋਵੇ ਅਤੇ ਤੁਹਾਡੀ ਰੂਹ ਨਾਲ ਵੀ ਹੋਵੇ ਪਾਠ ਪਵਿੱਤਰ ਅੰਜੀਲ ਦਾ ਸੰਤ ਮਰਕੁਸ ਦੇ ਅਨੁਸਾਰ ਤੇਰੀ ਵਡਿਆਈ ਹੋਵੇ ਐ ਪ੍ਰਭੂ ਉਸ ਦਾ 7 ਅਧਿਆਏ 24 ਤੋਂ 30 ਆਇਤ ਯੇਸੂ ਉੱਥੋਂ ਉੱਠ ਕੇ ਤੀਰੂਸ ਦੇ ਇਲਾਕੇ ਨੂੰ ਚਲਾ ਗਿਆ ਉਹ ਇੱਕ ਘਰ ਵਿੱਚ ਦਾਖਲ ਹੋਇਆ ਅਤੇ ਨਹੀਂ ਚਾਹੁੰਦਾ ਸੀ ਕਿ ਕਿਸੇ ਨੂੰ ਇਸ ਦਾ ਪਤਾ ਲੱਗੇ ਫਿਰ ਵੀ ਉਹ ਲੁਕਿਆ ਨਹੀਂ ਰਹਿ ਸਕਿਆ ਸਗੋਂ ਇੱਕ ਔਰਤ ਨੇ ਜਿਸ ਦੀ ਛੋਟੀ ਜਿਹੀ ਬੇਟੀ ਨੂੰ ਅਸ਼ੁੱਧ ਆਤਮਾ ਚੰਬੜੀ ਹੋਈ ਸੀ ਝੱਟ ਉਸਦੇ ਬਾਰੇ ਸੁਣਿਆ ਅਤੇ ਉਸਨੇ ਆ ਕੇ ਉਸਦੇ ਚਰਨਾਂ ਵਿੱਚ ਡਿੱਗ ਕੇ ਬੇਨਤੀ ਕੀਤੀ ਉਹ ਔਰਤ ਯੂਨਾਨੀ ਸੀ ਅਤੇ ਜਨਮ ਤੋਂ ਸੀਰੋਫਨੀਕੀ ਸੀ ਉਸਨੇ ਯੇਸੂ ਅੱਗੇ ਬੇਨਤੀ ਕੀਤੀ ਕਿ ਉਹ ਉਸਦੀ ਧੀ ਵਿੱਚੋਂ ਅਸ਼ੁੱਧ ਆਤਮਾ ਨੂੰ ਕੱਢ ਦੇਵੇ ਯੇਸੂ ਨੇ ਔਰਤ ਨੂੰ ਕਿਹਾ ਪਹਿਲਾਂ ਬੱਚਿਆਂ ਨੂੰ ਰੱਜ ਕੇ ਖਾ ਲੈਣ ਦਿਓ ਕਿਉਂਕਿ ਬੱਚਿਆਂ ਦੀ ਰੋਟੀ ਲੈ ਕੇ ਕੁੱਤਿਆਂ ਨੂੰ ਪਾਉਣਾ ਠੀਕ ਨਹੀਂ ਹੈ ਪਰ ਔਰਤ ਨੇ ਉਸ ਨੂੰ ਉੱਤਰ ਦਿੱਤਾ ਜੀ ਹਾਂ ਪ੍ਰਭੂ ਫਿਰ ਵੀ ਕੁੱਤੇ ਮੇਜ਼ ਦੇ ਥੱਲੇ ਬੱਚਿਆਂ ਦੀ ਰੋਟੀ ਦਾ ਚੂਰਾ ਪੂਰਾ ਖਾਂਦੇ ਹਨ ਯੇਸੂ ਨੇ ਔਰਤ ਨੂੰ ਕਿਹਾ ਕਿਉਂ ਜੋ ਤੂੰ ਇੰਜ ਆਖਿਆ ਹੈ ਜਾ ਅਸ਼ੁੱਧ ਆਤਮਾ ਤੇਰੀ ਧੀ ਵਿੱਚੋਂ ਨਿਕਲ ਗਈ ਹੈ ਸੋ ਉਹ ਔਰਤ ਆਪਣੇ ਘਰ ਚਲੀ ਗਈ ਅਤੇ ਉਸਨੇ ਆਪਣੀ ਧੀ ਨੂੰ ਮੰਜੇ ਉੱਤੇ ਪਈ ਵੇਖਿਆ ਅਤੇ ਅਸ਼ੁੱਧ ਆਤਮਾ ਉਸ ਵਿੱਚੋਂ ਨਿਕਲ ਚੁੱਕੀ ਸੀ ਪ੍ਰਭੂ ਦੀ ਪਾਕ ਅੰਜੀਲ ਤੇਰੀ ਮਹਿਮਾ ਹੋਵੇ ਐ ਮਸੀਹਾ ਮਸੀਹੀ ਪਿਆਰੇ ਭੈਣ ਤੇ ਭਰਾਓ ਆਓ ਅਸੀਂ ਅੱਜ ਦੇ ਪਹਿਲੇ ਪਾਠ ਉੱਤੇ ਧਿਆਨ ਲਾਈਏ ਉਤਪਤੀ ਪੁਸਤਕ ਵਿੱਚੋਂ ਜਦੋਂ ਪ੍ਰਭੂ ਸਾਰੇ ਸੰਸਾਰ ਦੀ ਰਚਨਾ ਕਰਦਾ ਹੈ ਆਦਮ ਦੀ ਮਿੱਟੀ ਵਿੱਚੋਂ ਰਚਨਾ ਕਰਦਾ ਹੈ ਅਤੇ ਆਦਮ ਦੇ ਅੱਗੇ ਇੱਕ ਤਰਕਸ਼ੀਲਤਾ ਦਾ ਜਾਂ ਕਹਿ ਲਓ ਕਿ ਦਿਮਾਗੀ ਸਮਝ ਦੀ ਇੱਕ ਪਰਖ ਰੱਖਦਾ ਹੈ ਕਿ ਕਿਸ ਤਰ੍ਹਾਂ ਪ੍ਰਭੂ ਸਾਰੇ ਜਾਨਵਰਾਂ ਨੂੰ ਜੀਵ ਜੰਤੂਆਂ ਨੂੰ ਉਸਦੇ ਸਾਹਮਣੇ ਲੈ ਕੇ ਆਉਂਦਾ ਹੈ ਅਤੇ ਇਹ ਵੇਖਣਾ ਚਾਹੁੰਦਾ ਹੈ ਕਿ ਆਦਮ ਉਹਨਾਂ ਜੀਵ ਜੰਤੂਆਂ ਜਾਂ ਜਾਨਵਰਾਂ ਦਾ ਕੀ ਨਾਂ ਰੱਖਦਾ ਹੈ ਸੋ ਜੋ ਵੀ ਉਸਨੇ ਉਹਨਾਂ ਨੂੰ ਬੁਲਾਇਆ ਉਹੀ ਉਹਨਾਂ ਜਾਨਵਰਾਂ ਦਾ ਨਾਂ ਪੈ ਗਿਆ ਪਰ ਉਹਨਾਂ ਵਿੱਚੋਂ ਕੋਈ ਵੀ ਆਦਮ ਵਰਗਾ ਇਹੋ ਜਿਹਾ ਜੀਵ ਨਹੀਂ ਸੀ ਜਿਹੜਾ ਉਸਦੇ ਨਾਲ ਮੇਲ ਖਾਂਦਾ ਹੋਵੇ ਜਾਂ ਜਿਹੜਾ ਉਸਦੇ ਨਾਲ ਪੂਰਨ ਤੌਰ 'ਤੇ ਸਾਥ ਨਿਭਾ ਸਕੇ ਇਸ ਕਰਕੇ ਪ੍ਰਭੂ ਕੀ ਕਰਦਾ ਹੈ ਉਸਨੂੰ ਗੂੜੀ ਨੀਂਦ ਵਿੱਚ ਭੇਜ ਕੇ ਉਸਦੀ ਇੱਕ ਪਸਲੀ ਕੱਢ ਕੇ ਉਸ ਤੋਂ ਹੀ ਇੱਕ ਔਰਤ ਦਾ ਨਿਰਮਾਣ ਕਰਦਾ ਹੈ ਮੈਡੀਕਲ ਸਾਇੰਸ ਦੇ ਤੌਰ 'ਤੇ ਆਪਾਂ ਕਹਿ ਸਕਦੇ ਹਾਂ ਕਿ ਖੁਦਾ ਬਾਪ ਨੇ ਪਹਿਲੀ ਓਪਨ ਸਰਜਰੀ ਕੀਤੀ ਯਾਨੀ ਕਿ ਇੱਕ ਪਹਿਲਾ ਓਪਰੇਸ਼ਨ ਜਿਸ ਤਰ੍ਹਾਂ ਕਿ ਉਸਨੇ ਆਦਮ ਦੀ ਪਸਲੀ ਨੂੰ ਕੱਢ ਕੇ ਹਵਾ ਯਾਨੀ ਔਰਤ ਨੂੰ ਬਣਾਇਆ ਸਾਡੇ ਅੱਗੇ ਜੋ ਖਾਸ ਗੱਲ ਹੈ ਧਿਆਨ ਦੇਣ ਯੋਗ ਉਹ ਇਹ ਹੈ ਕਿ ਆਦਮੀ ਇਹ ਨਾ ਸਮਝੇ ਕਿ ਔਰਤ ਵਿੱਚ ਕੋਈ ਕਮੀ ਹੈ ਜਾਂ ਉਹਦੇ ਵਿੱਚ ਕੋਈ ਘਾਟ ਹੈ ਜਾਂ ਉਸ ਤੋਂ ਥੱਲੇ ਹੈ ਇਸ ਤਰ੍ਹਾਂ ਨਹੀਂ ਖੁਦਾ ਦੇ ਸਾਹਮਣੇ ਆਦਮੀ ਅਤੇ ਔਰਤ ਦੋਵੇਂ ਬਰਾਬਰ ਹਨ ਇੱਕ ਸਮਾਨ ਹਨ
ਤੇ ਦੋਵਾਂ ਦਾ ਜੋ ਉਦੇਸ਼ ਹੈ ਇਹ ਹੈ ਕਿ ਇੱਕ ਦੂਜੇ ਦਾ ਪੂਰਨ ਤੌਰ ਤੇ ਸਾਥ ਦੇਣ ਅਤੇ ਖੁਦਾ ਦੀ ਰਚਨਾ ਦੇ ਵਿੱਚ ਆਪੋ ਆਪਣਾ ਸਹਿਯੋਗ ਦੇਣ, ਇਕੱਠੇ ਚੱਲਣ ਅਤੇ ਖੁਦਾ ਦੀ ਰਚਨਾ ਵਿੱਚ ਆਪਣਾ ਸਹਿਯੋਗ ਦੇ ਸਕਣ। ਉਹਦੇ ਵਿੱਚ ਕੋਈ ਉੱਚਾ ਨੀਵਾਂ, ਛੋਟਾ ਵੱਡਾ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਅੱਗੇ ਆਪਾਂ ਵੇਖਦੇ ਹਾਂ ਅੰਜੀਲ ਦੇ ਵਿੱਚ ਕਿ ਕਿਸ ਤਰ੍ਹਾਂ ਇੱਕ ਔਰਤ ਜੋ ਯਹੂਦੀ ਨਹੀਂ ਹੈ, ਜੋ ਗੈਰ ਵਿਸ਼ਵਾਸੀ ਹੈ, ਪ੍ਰਭੂ ਦੇ ਬਾਰੇ ਬਹੁਤ ਕੁਛ ਉਸਨੇ ਸੁਣਿਆ ਹੈ ਅਤੇ ਉਹ ਆਪਣੇ ਆਪ ਨੂੰ ਇਸ ਲਾਇਕ ਨਹੀਂ ਸਮਝਦੀ ਕਿ ਪ੍ਰਭੂ 'ਤੇ ਜ਼ਬਰਦਸਤੀ ਜਾਂ ਕੋਈ ਦਬਾਅ ਪਾ ਕੇ ਉਸ ਨੂੰ ਆਪਣੇ ਨਾਲ ਘਰ ਲੈ ਕੇ ਜਾਇਆ ਜਾਵੇ ਅਤੇ ਉਸ ਅੱਗੇ ਉਸ ਨੂੰ ਇਹ ਆਖਿਆ ਜਾਵੇ ਕਿ ਮੇਰੀ ਧੀ ਨੂੰ, ਬੇਟੀ ਨੂੰ ਚੰਗਾ ਕਰੋ। ਇੱਦਾਂ ਦੀ ਉਹਦੇ ਵਿੱਚ ਕੋਈ ਸੋਚ ਨਹੀਂ ਹੈ। ਉਹ ਸਿਰਫ ਇਹ ਸੁਣ ਕੇ ਪ੍ਰਭੂ ਦੇ ਕੋਲ ਆ ਜਾਂਦੀ ਹੈ ਕਿ ਮੈਂ ਇੱਕ ਗੈਰ ਯਹੂਦੀ ਹਾਂ ਜਾਂ ਗੈਰ ਵਿਸ਼ਵਾਸੀ ਹਾਂ ਜਾਂ ਮੇਰਾ ਉੱਦਾਂ ਦਾ ਅਧਿਕਾਰ ਨਹੀਂ ਬਣਦਾ, ਕਿਉਂਕਿ ਪ੍ਰਭੂ ਇੱਕ ਯਹੂਦੀ ਹੈ ਅਤੇ ਉਹ ਜ਼ਿਆਦਾਤਰ ਇਸਰਾਇਲ ਦੀਆਂ ਗੁਆਚੀਆਂ ਭੇਡਾਂ ਨੂੰ ਪ੍ਰਭੂ ਕੋਲ ਵਾਪਸ ਲੈ ਕੇ ਜਾਣ ਦੇ ਲਈ ਆਪਣਾ ਮਿਸ਼ਨ ਕਾਰਜ ਪੂਰਾ ਕਰ ਰਿਹਾ। ਹੁਣ ਇਹ ਔਰਤ ਜਦੋਂ ਪ੍ਰਭੂ ਅੱਗੇ ਬੇਨਤੀ ਕਰਦੀ ਹੈ, ਕੋਈ ਦਬਾਅ ਨਹੀਂ ਪਾਉਂਦੀ। ਪ੍ਰਭੂ ਉਸਦੀ ਇਸ ਗੱਲ ਉੱਤੇ ਹੈਰਾਨ ਹੁੰਦਾ ਹੈ ਕਿ ਉਸਨੇ ਇਹ ਆਖਿਆ ਕਿ ਸਾਨੂੰ ਆਪਣੇ ਧੀਆਂ ਪੁੱਤਰਾਂ ਦੇ ਵਾਂਗ ਉਹ ਅਧਿਕਾਰ ਨਾ ਦਿਓ ਜੋ ਉਹਨਾਂ ਨੂੰ ਮਿਲਿਆ ਹੈ, ਪਰ ਕੁਛ ਨਾ ਕੁਛ ਸਾਨੂੰ ਜ਼ਰੂਰ ਦਿਓ। ਮੈਨੂੰ ਕੋਈ ਨਾ ਕੋਈ ਬਰਕਤ, ਭਾਵੇਂ ਛੋਟੀ ਤੋਂ ਛੋਟੀ ਬਰਕਤ ਹੈ, ਉਹ ਜ਼ਰੂਰ ਦਿਓ। ਮੈਂ ਨਹੀਂ ਚਾਹੁੰਦੀ ਕਿ ਤੁਸੀਂ ਮੇਰੇ ਘਰ ਆਵੋ ਜਾਂ ਘਰ ਆ ਕੇ ਇਹ ਕੰਮ ਕਰੋ, ਨਹੀਂ, ਇੱਥੋਂ ਹੀ ਤੁਸੀਂ ਆਖੋ ਜੋ ਤੁਹਾਡੀ ਇੱਛਾ ਹੈ, ਉਹਦੇ ਵਿੱਚ ਵਿਸ਼ਵਾਸ ਹੈ ਕਿ ਉਹ ਪੂਰੀ ਹੋ ਜਾਵੇਗੀ। ਅਤੇ ਪ੍ਰਭੂ ਉਸਦੇ ਇਸ ਤਰ੍ਹਾਂ ਦੇ ਵਿਸ਼ਵਾਸ ਨੂੰ ਵੇਖ ਕੇ, ਭਾਵੇਂ ਉਹ ਗੈਰ ਯਹੂਦੀ ਸੀ ਅਤੇ ਗੈਰ ਵਿਸ਼ਵਾਸੀ ਸੀ, ਉਹਦੇ ਇਸ ਤਰ੍ਹਾਂ ਦੇ ਨਿਸ਼ਚਾ ਨੂੰ, ਇਸ ਤਰ੍ਹਾਂ ਦੇ ਵਿਵਹਾਰ ਨੂੰ ਦੇਖ ਕੇ ਪ੍ਰਭੂ ਕਹਿੰਦਾ ਹੈ ਜੋ ਤੂੰ ਚਾਹੁੰਦੀ ਹੈ ਉਹ ਤੇਰੇ ਨਾਲ ਹੋ ਚੁੱਕਾ ਹੈ, ਯਾਨੀ ਕਿ ਉਹ ਅਸ਼ੁੱਧ ਆਤਮਾ ਉਸ ਦੀ ਧੀ ਵਿੱਚੋਂ ਨਿਕਲ ਚੁੱਕੀ ਹੈ। ਪਰ ਉਹ ਜਿੱਦਾਂ ਇਹ ਕਹਿੰਦਾ ਹੈ ਉਸ ਤਰ੍ਹਾਂ ਹੋ ਜਾਂਦਾ ਹੈ ਅਤੇ ਉਹ ਮੰਨ ਕੇ ਵਾਪਸ ਆਪਣੇ ਘਰ ਜਾਂਦੀ ਹੈ ਅਤੇ ਪ੍ਰਭੂ ਦੀ ਬਰਕਤ ਨੂੰ ਆਪਣੇ ਘਰ ਵਿੱਚ ਮਹਿਸੂਸ ਕਰਦੀ ਹੈ। ਸਾਡੇ ਲਈ ਇਹ ਜ਼ਰੂਰੀ ਹੈ ਕਿ ਅਸੀਂ ਜੋ ਵਿਸ਼ਵਾਸੀ ਹਾਂ, ਅਸੀਂ ਜੋ ਬਹੁਤ ਸਮੇਂ ਤੋਂ ਪ੍ਰਭੂ ਨੂੰ ਜਾਣਦੇ ਹਾਂ, ਅਸੀਂ ਕਿੰਨਾ ਪ੍ਰਭੂ 'ਤੇ ਵਿਸ਼ਵਾਸ ਕਰਦੇ ਹਾਂ ਜਾਂ ਅਸੀਂ ਉਸ 'ਤੇ ਆਪਣੇ ਰੋਜ਼ਿਆਂ ਦੇ ਦੁਆਰਾ ਦੁਆਵਾਂ ਦਾ ਦਬਾਅ ਪਾਉਣ ਦੀ ਕੋਸ਼ਿਸ਼ ਕਰਦੇ ਹਾਂ। ਇਸ ਤਰ੍ਹਾਂ ਦੀ ਪ੍ਰਭੂ ਸਾਡਾ ਵਿਸ਼ਵਾਸ ਦੇਖਣਾ ਚਾਹੁੰਦਾ ਹੈ ਕਿ ਅਸੀਂ ਆਪਣੇ ਵਿਸ਼ਵਾਸ ਵਿੱਚ ਕਿੰਨਾ ਕੁ ਮਜ਼ਬੂਤ ਹਾਂ। ਜਿੰਨੀ ਸਾਡੀ ਵਿਸ਼ਵਾਸ ਦੀ ਮਜ਼ਬੂਤੀ ਹੋਵੇਗੀ, ਓਨੀਆਂ ਅਸੀਂ ਪ੍ਰਭੂ ਦੀਆਂ ਬਰਕਤਾਂ ਹਾਸਲ ਕਰਾਂਗੇ। ਜੇਕਰ ਦੁਨਿਆਵੀ ਪੱਧਰ 'ਤੇ ਨਹੀਂ ਜਾਂ ਸਰੀਰਕ ਪੱਧਰ 'ਤੇ ਨਹੀਂ, ਆਤਮਿਕ ਪੱਧਰ 'ਤੇ ਅਸੀਂ ਜ਼ਰੂਰ ਕੋਈ ਨਾ ਕੋਈ ਬਰਕਤ ਪ੍ਰਭੂ ਕੋਲੋਂ ਜ਼ਰੂਰ ਹਾਸਲ ਕਰਾਂਗੇ। ਆਓ ਅਸੀਂ ਇਸ ਫਸਲ ਲਈ ਪ੍ਰਭੂ ਅੱਗੇ ਪ੍ਰਾਰਥਨਾ ਕਰੀਏ। ਪਿਆਰੇ ਪਿਤਾ ਪਰਮੇਸ਼ੁਰ, ਅਸੀਂ ਤੁਹਾਡੀ ਮਹਿਮਾ ਕਰਦੇ ਹਾਂ, ਵਡਿਆਈ ਕਰਦੇ ਹਾਂ। ਅਸੀਂ ਧੰਨਵਾਦ ਕਰਦੇ ਹਾਂ ਇਸ ਦਿਨ ਲਈ ਜੋ ਸਾਡੇ ਜੀਵਨ ਵਿੱਚ ਜੋੜਿਆ ਹੈ। ਖਾਸ ਤੌਰ 'ਤੇ ਅਸੀਂ ਆਪਣੇ ਪਰਿਵਾਰ ਨੂੰ, ਪਰਿਵਾਰ ਦੇ ਹਰ ਇੱਕ ਜੀਵ ਨੂੰ ਤੁਹਾਡੇ ਚਰਨਾਂ ਵਿੱਚ ਸੌਂਪਦੇ ਹੋਏ ਪ੍ਰਾਰਥਨਾ ਕਰਦੇ ਹਾਂ। ਹੈ ਪ੍ਰਭੂ, ਸਭ ਨੂੰ ਚੰਗੀ ਸਿਹਤ ਤੰਦਰੁਸਤੀ ਪ੍ਰਦਾਨ ਕਰੋ। ਸਭ ਦੇ ਕੰਮਾਂ ਕਾਰਾਂ ਵਿੱਚ ਆਪਣੀ ਬਰਕਤ ਹਮੇਸ਼ਾ ਕਾਇਮ ਰੱਖੋ। ਸਾਨੂੰ ਸਾਰਿਆਂ ਨੂੰ ਆਪਣੇ ਮੇਹ ਪ੍ਰਿਆਤਾਂ ਹਮੇਸ਼ਾ ਸੁਰੱਖਿਅਤ ਰੱਖੋ। ਅਸੀਂ ਇਹ ਮੰਗਦੇ ਹਾਂ ਸਾਡੇ ਪ੍ਰਭੂ ਯਿਸੂ ਮਸੀਹ ਦੇ ਰਾਹੀਂ, ਆਮੀਨ। ਪਿਆਰੇ ਖੁਦਾਇਆ ਕਰ ਲੈ ਪਰਵਾਨ, ਅਰਪਣ ਕਰਾਂ ਮੈਂ ਰੋਜ਼ ਸਮਝਾਂ। ਪਰ ਆਪਣਾ ਰਾਹ ਵਖਾ, ਮਰਜ਼ੀ ਮੈਂ ਤੇਰੀ ਕਰਾਂ ਸਦਾ।
प्रभु पहनो प्रार्थना करो कि मेरी ते तुहाड़ी कुर्बानी पूरी कुदरत वाले खुदा बाप नू कबूल होवे। प्रभु इस कुर्बानी नू तुहाडे हथां दे विच्चों अपने नाम दी उस्तत अते वडियाई लई अते साडे अते सारी पाक कलीसिया दे भले लई कबूल करे। ऐ प्रभु साडे खुदा साडी जिस्मानी कमजोरी विच सानू सहारा देण लई तू रोटिए ते अंगूरी मैनु बनाया, बख्श दे के ए हुन साडे लई सदीवी जीवन दा साक्रामेंट बन जावे। साडे प्रभु यीशु मसीह दे राहीं आमीन। प्रभु तुहाडे नाल होवे अते तुहाडी रूह नाल भी होवे। तुसी अपने दिल प्रभु वल लगाओ। असी अपना दिल प्रभु वल लगाउंदे हां। असी अपने प्रभु खुदा दा धन्नवाद करिए, ए सही अते योग है। ऐ प्रभु पवित्र बा पूरी कुदरत वाले ते अकाल खुदा, ए सचमुच सही अते योग है, मुक्ति पाउण दा राह है कि असी हर वेले अते हर थां यीशु मसीह अपने प्रभु दे राहीं तेरा धन्नवाद करिए। ओ तेरा शब्द है, उस दे राहीं तू सारियां चीज़ां नूं बनाया, जिस नूं तू साडा मुक्ति दाता अते निसार बख्शन वाले वजों भेजिया, जिस ने रूह पाक दे राहीं देह धर के कुआरी मरियम तो जन्म लिया। तेरी पाक मर्जी पूरी कर दिया, तेरे लिए एक पाक कौम नूं हासिल करके उसने अपनियां बाहां पसार के दुख तसीहे चले ता जो ओ मौत दा नाश करे अते जी उठन नूं प्रगट करे। इसलिए फरिश्तियां ते सारे संतां नाल रल के असी ते जलाल दा ऐलान करदे हुए एक ही आवाज नाल पुकारदे हां, पाक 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 लश्करां दे प्रभु खुदा, स्वर्ग ते धरती तेरे जलाल नाल भरपूर हन, उचाइयां विच होसना, मुबारक है ओ जो प्रभु दे नाम ते आउंदा है, उचाइयां विच होसना। ऐ प्रभु तू सचमुच पवित्र है, आते सब पवित्रता दा सोमा है, इसलिए असी बेनती करदे हां कि जिस तरह त्रेल पैंदी है उस तरह तू अपने रूप आग नूं भेज के इन्हां नसानियां नूं पवित्र कर ता जो ये साडे लई साडे प्रभु यीशु मसीह दा बदन अते लहू बन जावे। उसने अपनी मर्सी नाल अपने आप नूं दुख तसीहां लई सौंपदे हुए रोटी लई धन्नवाद करदिआं रोटी तोड़ी अते अपने चेलिआं नूं दित्ती, ये कहिंदे हुए तुसी सारे ये लवो अते इस विच्चों खावो, क्यों जो ये मेरा बदन है जिहड़ा तुहाडे लई कुरबान कीता जावेगा। इस तरह भोजन करन तो बाद उसने प्याला लिया, एक बार फिर तेरा धन्नवाद करदिया प्याला अपने चेलिया नूं दिता, ये कहिंदे हुए तुसी सारे ये लवो अते इस विच्चों पीओ, क्यों जो ये मेरे लहू दा प्याला है नवें अते स्तीवी नेम दा लहू जो तुहाडे अते बहुतियां वास्ते गुनाहां दी माफी ले वहाया जावेगा, मेरी याद विच ए करिया करो। ईमान दा भेद, ऐ प्रभु असी तेरी मौत दा ऐलान करते हां
ਅਤੇ ਤੇਰੇ ਜੀ ਉੱਠਣ ਦੀ ਮੁਨਾਦੀ ਕਰਦੇ ਹਾਂ ਜਦ ਤੱਕ ਤੂੰ ਫਿਰ ਆਵੇਂਗਾ। ਐ ਪ੍ਰਭੂ ਅਸੀਂ ਯਿਸੂ ਮਸੀਹ ਦੀ ਮੌਤ ਅਤੇ ਉਹਦੇ ਜੀ ਉੱਠਣ ਦੀ ਯਾਦਗਾਰੀ ਨੂੰ ਮਨਾਉਂਦੇ ਹੋਏ ਤੈਨੂੰ ਇਹ ਜੀਵਨ ਦੀ ਰੋਟੀ ਅਤੇ ਮੁਕਤੀ ਦਾ ਪਿਆਲਾ ਚਾਹੁੰਦੇ ਹਾਂ। ਅਸੀਂ ਤੇਰਾ ਧੰਨਵਾਦ ਕਰਦੇ ਹਾਂ ਕਿਉਂ ਜੋ ਤੂੰ ਸਾਨੂੰ ਇਸ ਯੋਗ ਠਹਿਰਾਇਆ ਕਿ ਅਸੀਂ ਤੇਰੀ ਹਜ਼ੂਰੀ ਵਿੱਚ ਦਾਖਲ ਹੋ ਕੇ ਤੇਰੀ ਸੇਵਾ ਕਰੀਏ। ਅਸੀਂ ਹਲੀਮੀ ਨਾਲ ਦੁਆ ਕਰਦੇ ਹਾਂ ਕਿ ਮਸੀਹ ਦੇ ਬਦਨ ਅਤੇ ਲਹੂ ਵਿੱਚ ਹਿੱਸਾ ਲੈਣ ਦੁਆਰਾ ਅਸੀਂ ਰੂਹ ਪਾਕ ਦੇ ਰਾਹੀਂ ਏਕਤਾ ਵਿੱਚ ਬੱਝੇ ਰਹੀਏ। ਐ ਪ੍ਰਭੂ ਸਾਰੀ ਧਰਤੀ ਉੱਤੇ ਫੈਲੀ ਹੋਈ ਆਪਣੇ ਕਲੀਸਿਆ ਨੂੰ ਯਾਦ ਕਰ ਅਤੇ ਉਸ ਤੋਂ ਸਾਡੇ ਸੰਤ ਪਾਪਾ ਫ੍ਰਾਂਸਿਸ, ਸਾਡੇ ਵਿਸ਼ਪਾ ਫ੍ਰੈਂਕੋ ਤੇ ਇਗਨੈਲੋ, ਸਾਰੇ ਪ੍ਰੋਹਤਾਂ, ਧਾਰਮਿਕ ਸਿਸਟਰਾਂ ਅਤੇ ਸਭ ਵਿਸ਼ਵਾਸੀ ਲੋਕਾਂ ਨਾਲ ਪਿਆਰ ਦੀ ਸੰਪੂਰਨਤਾ ਵਿੱਚ ਕਾਇਮ ਰੱਖ। ਸਾਡੇ ਭੈਣਾਂ ਭਰਾ ਨੂੰ ਵੀ ਯਾਦ ਕਰ ਜਿਹੜੇ ਜੀ ਉੱਠਣ ਦੀ ਮੀਟ ਨਾਲ ਸੌਂ ਗਏ ਹਨ ਅਤੇ ਉਹਨਾਂ ਸਾਰਿਆਂ ਨੂੰ ਵੀ ਜੋ ਤੇ ਰਹਿਮ ਵਿੱਚ ਮਰ ਗਏ ਹਨ, ਇਹਨਾਂ ਦਾ ਤੂੰ ਆਪਣੀ ਹਸੂਰੀ ਦੇ ਚਾਨਣ ਵਿੱਚ ਸਵਾਗਤ ਕਰ। ਐ ਪ੍ਰਭੂ ਅਸੀਂ ਬੇਨਤੀ ਕਰਦੇ ਹਾਂ ਕਿ ਸਾਡੇ ਸਾਰਿਆਂ ਉੱਤੇ ਦਇਆ ਕਰ ਤਾਂ ਜੋ ਮੁਕੱਦਸ ਕੁਆਰੀ ਮਰਿਯਮ ਖੁਦਾ ਦੀ ਮਾਂ ਦੇ ਨਾਲ ਉਸੇ ਕੁਆਰੀ ਦੇ ਮੁਬਾਰਕ ਵਸਨ ਯੂਸਫ ਦੇ ਨਾਲ ਥਨ ਰਸੂਲਾਂ ਅਤੇ ਸਾਰੇ ਸੰਤਾਂ ਨਾਲ ਜਿਨ੍ਹਾਂ ਨੇ ਸਾਰੇ ਯੁੱਗਾਂ ਵਿੱਚ ਤੈਨੂੰ ਖੁਸ਼ ਕੀਤਾ ਹੈ, ਅਸੀਂ ਇਸ ਦੀਵੀ ਜੀਵਨ ਦੇ ਵਾਰਸ ਹੋਣ ਦੇ ਹੱਕਦਾਰ ਬਣ ਜਾਵਾਂਗੇ ਅਤੇ ਤੇਰੇ ਬੇਟੇ ਯਿਸੂ ਮਸੀਹ ਦੇ ਰਾਹੀਂ ਤੇਰੀ ਵਡਿਆਈ ਅਤੇ ਉਸਤਤ ਕਰਾਂਗੇ। ਉਸਦੇ ਰਾਹੀਂ ਅਤੇ ਉਸਦੇ ਨਾਲ ਅਤੇ ਉਸਦੇ ਵਿੱਚ ਇਹ ਖੁਦਾ ਪੂਰੀ ਕੁਦਰਤ ਵਾਲੇ ਬਾਪ ਰੂਪਾਕ ਦੀ ਏਕਤਾ ਵਿੱਚ ਸਭ ਜਲਾਲ ਅਤੇ ਵਡਿਆਈ ਤੇਰੀ ਹੀ ਹੈ ਸਦਾ ਤੋਂ ਸਦਾ ਤੀਕ। ਆਮੀਨ। ਅਸੀਂ ਖੁਦਾ ਦਾ ਰਾਜ ਸਾਡੇ ਵਿੱਚ ਆਉਣ ਲਈ ਉਹੀ ਪ੍ਰਾਰਥਨਾ ਦੁਹਰਾਈਏ ਜੋ ਪ੍ਰਭੂ ਯਿਸੂ ਮਸੀਹ ਨੇ ਸਾਨੂੰ ਸਿਖਾਈ ਹੈ। ਐ ਸਾਡੇ ਬਾਪ ਜਿਹੜਾ ਤੂੰ ਅਸਮਾਨ ਉੱਤੇ ਹੈ, ਤੇਰਾ ਨਾਮ ਪਾਕ ਮੰਨਿਆ ਜਾਵੇ, ਤੇਰਾ ਰਾਜ ਆਵੇ, ਤੇਰੀ ਮਰਜ਼ੀ ਜਿਸ ਤਰ੍ਹਾਂ ਅਸਮਾਨ ਉੱਤੇ ਪੂਰੀ ਹੁੰਦੀ ਹੈ ਜ਼ਮੀਨ ਉੱਤੇ ਵੀ ਹੋਵੇ। ਸਾਡੀ ਰੋਜ਼ ਰੋਟੀ ਅੱਜ ਸਾਨੂੰ ਦੇ, ਸਾਡੇ ਕਸੂਰ ਸਾਨੂੰ ਮਾਫ ਕਰ ਜਿਸ ਤਰ੍ਹਾਂ ਅਸੀਂ ਆਪਣੇ ਕਸੂਰਾਂ ਨੂੰ ਮਾਫ ਕਰਦੇ ਹਾਂ, ਸਾਨੂੰ ਅਜਮਾਇਸ਼ ਵਿੱਚ ਨਾ ਪਾ ਸਗੋਂ ਬੁਰਾਈ ਤੋਂ ਬਚਾ। ਐ ਪ੍ਰਭੂ ਅਸੀਂ ਪ੍ਰਾਰਥਨਾ ਕਰਦੇ ਹਾਂ ਸਭ ਬੁਰਾਈਆਂ ਤੋਂ ਸਾਨੂੰ ਬਚਾ, ਆਪਣੇ ਰਹਿਮ ਨਾਲ ਸਾਡੇ ਦਿਨਾਂ ਵਿੱਚ ਸ਼ਾਂਤੀ ਦੇ, ਤਾਂ ਜੋ ਤੇਰੀ ਦਇਆ ਦੀ ਮਦਦ ਨਾਲ ਅਸੀਂ ਹਮੇਸ਼ਾ ਗੁਨਾਹਾਂ ਤੋਂ ਮੁਕਤ ਰਹੀਏ ਅਤੇ ਹਰ ਮੁਸੀਬਤ ਤੋਂ ਸੁਰੱਖਿਅਤ ਰਹੀਏ। ਜਿਵੇਂ ਮੁਬਾਰਕ ਮੀਂਹ ਰੱਖਦੇ ਹੋਏ ਅਸੀਂ ਯਿਸੂ ਮਸੀਹ ਸਾਡੇ ਮੁਕਤੀਦਾਤੇ ਦੇ ਆਉਣ ਦੇ ਉਡੀਕ ਕਰਦੇ ਹਾਂ। ਕਿਉਂ ਜੋ ਰਾਜ ਕੁਦਰਤ ਅਤੇ ਜਲਾਲ ਯੁਗੋ ਯੁਗ ਤੇਰਾ ਹੀ ਹੈ। ਐ ਪ੍ਰਭੂ ਯਿਸੂ ਮਸੀਹ ਤੂੰ ਆਪਣੇ ਰਸੂਲਾਂ ਨੂੰ ਆਖਿਆ ਮੈਂ ਤੁਹਾਨੂੰ ਸ਼ਾਂਤੀ ਦਿੰਦਾ ਹਾਂ, ਆਪਣੀ ਸ਼ਾਂਤੀ ਮੈਂ ਤੁਹਾਨੂੰ ਪ੍ਰਦਾਨ ਕਰਦਾ ਹਾਂ, ਤੂੰ ਸਾਡੇ ਗੁਨਾਹਾਂ ਨੂੰ ਨਹੀਂ ਸਗੋਂ ਆਪਣੀ ਕਲੀਸਿਆ ਦੇ ਇਮਾਨ ਨੂੰ ਵੇਖ ਅਤੇ ਉਸ ਤੋਂ ਆਪਣੀ ਮਰਜ਼ੀ ਮੁਤਾਬਕ ਸ਼ਾਂਤੀ ਅਤੇ ਏਕਤਾ ਪ੍ਰਦਾਨ ਕਰ। ਤੁਝੇ ਜਿੰਦਾ ਤੇ ਰਾਜ ਕਰਦਾ ਹੈ ਸਦਾ ਤੋਂ ਸਦਾ ਤੀਕ। ਆਮੀਨ। ਪ੍ਰਭੂ ਦੀ ਸ਼ਾਂਤੀ ਸਦਾ ਤੁਹਾਡੇ ਨਾਲ ਹੋਵੇ ਅਤੇ ਤੁਹਾਡੀ ਰੂਹ ਨਾਲ ਵੀ ਹੋਵੇ। ਅਸੀਂ ਆਪੋ ਵਿੱਚ ਸ਼ਾਂਤੀ ਦਾ ਸਲਾਮ ਦੇਈਏ। ਹੈਲੇਲੇ ਖੁਦਾ ਦੇ, ਤੂੰ ਜਿਹੜਾ ਦੁਨੀਆਂ ਦੇ ਗੁਨਾਹ ਚੁੱਕ ਲੈਂਦਾ ਹੈ ਸਾਡੇ ਉੱਤੇ ਦਇਆ ਕਰ। ਹੈਲੇਲੇ ਖੁਦਾ ਦੇ, ਤੂੰ ਜਿਹੜਾ ਦੁਨੀਆਂ ਦੇ ਗੁਨਾਹ ਚੁੱਕ ਲੈਂਦਾ ਹੈ ਸਾਡੇ ਉੱਤੇ ਦਇਆ ਕਰ। ਹੈਲੇਲੇ ਖੁਦਾ ਦੇ, ਤੂੰ ਜਿਹੜਾ ਦੁਨੀਆਂ ਦੇ ਗੁਨਾਹ ਚੁੱਕ ਲੈਂਦਾ ਹੈ ਸਾਨੂੰ ਸ਼ਾਂਤੀ ਦੇ। ਵੇਖੋ ਖੁਦਾ ਦਾ ਲੀਲਾ ਪ੍ਰਭੂ ਯਿਸੂ ਮਸੀਹ, ਇਹਨੂੰ ਵੇਖੋ ਜਿਹੜਾ ਦੁਨੀਆਂ ਦੇ ਗੁਨਾਹ ਚੁੱਕ ਲੈ ਜਾਂਦਾ ਹੈ। ਧੰਨ ਹਨ ਉਹ ਜਿਹੜੇ ਲੀਲੇ ਦੇ ਭੋਜ ਲਈ ਸੱਦੇ ਗਏ ਹਨ। ਹੈ ਪ੍ਰਭੂ ਮੈਂ ਸਿਯੋਗਤਾ ਨਹੀਂ ਹਾਂ ਕਿ ਤੂੰ ਮੇਰੀ ਛਾਤ ਥੱਲੇ ਆਵੇਂ, ਪਰ ਇਹ ਸ਼ਬਦ ਆ ਤਾਂ ਮੇਰੀ ਰੂਹ ਚੰਗੀ ਹੋ ਜਾਵੇਗੀ। ਆ ਜਾਓ ਨਾ ਬੋਝ ਉਠਾਓ,
प्यारा मसीहा लवेगा उठा जाओ ना बोझे उठाओ प्यारा मसीहा लवेगा उठा परवाही त्याग के भाई सबनू बुलावे पालो रिहाई बेपरवाही त्याग के भाई सबनू बुलावे पालो रिहाई जाओ ना बोझे उठाओ प्यारा मसीहा लवेगा उठा आ जाओ ना बोझे उठाओ प्यारा मसीहा लवेगा उठा असी प्रार्थना करिए ए प्रभु खुदा तेरी मर्जी है कि असी इको रोटी अते इको ही प्याले विच हिस्सेदार बनिए बख्श दे के एक शरीर बन के मसीह ना जुड़े रहंदे हुए असी खुशी ना दुनिया दी मुक्ति लई सदीवी जीवन दे फल पैदा कर सकिए असी ये मंगदे हाँ साडे प्रभु यीशु मसीह दे राहीं आमीन प्रभु तुहाडे नाल होवे अते तुहाडी रूह नाल भी होवे सर्वशक्तिमान खुदा बाप अते बेटा ते रूह पाक तुहां सब नूं बरकत देवे आमीन कुर्बानी चढ़ाई गई मसीह दी शांति विच जावो खुदा दा शुक्र होवे दुआ याद कर याद कर ऐ नहायत मेहरबान कुआरी मरियम पई कदी नहीं सुनया गया कि कोई भी तेरी पनाह लभदिया तेरी मदद चाहुंदिया तेरी सिफारिश मांगदियां तेथों खाली गया होवे ऐ कुआरी कुआरियां दी अते मेरी मां इस तसल्ली नाल मैं तेरे कोल नस के आंदा हां अते तेरे अगे खलो के मैं गुनाह ही रोंदा हां ऐ देतारी होए कलाम दी मां तू मेरियां अर्जा नूं हकी ना जान सगो मेहरबानी नाल सुन अते कबूल कर आमीन मां मरियम शांति दी रानी साडे लई दुआ कर बहुत ने तेरे उपकार मेरे मसीहा दानियां तू भी वदने रेत दे दानियां तू भी वदने बहुत ने बहुत ने तेरे उपकार मेरे लेके हुन तक मैनू संभालदा आए हर पल हर दिन तू ही मेरी जान नू पालदा आए हर पल हर दिन तू ही मेरी जान नू पालदा
बाप तो वध के तू कीता प्यार मेरे मसीहा माते बाप तो वध के कीता प्यार मेरे मसीहा जी मैं नानो गिनना चाहवा जे मैं नानो गिनना चाहे रे ते दानिया तू भी बदनी रे ते दानिया तू भी बदनी बहुत ने तेरे उपकार मेरे